जहर खा लेते हैं, वो तो यही घूमती है, पूरी आंख में लग जाती है। अज खालसा टीवी चैनल पर तुहानू दिखा रहे हैं सैक्टर 39 सी चंडीगढ़ तो कुछ लाइव तस्वीर। कई बार लोगों के मन में ये विचार आते हैं खासकर साडे खालसा टीवी चैनल बारे कि यह सिर्फ सिक्खी संबंधित वीडियो इस चैनल पर प्रकाशित करते हैं, पर असी दस दईए अपने चैनल के माध्यम राही कि असी सारे धर्मों का सत्कार करते हैं, बेशक हिंदू सिख मुसलिम ईसाई हरेक भाईचारे का सत्कार साडे दिलों विच है। साडे सारे ही पत्रकार अलग अलग धर्मों नाल संबंधित ने ते सारे ही धर्मों का असी सत्कार करते हैं। असी गल कर रहे सी सैक्टर 39 सी दे विच असी पहुँचे हाँ। अज इत्थे 39 सी वासियों वालों हरेक साल जागरण करवाया जाता है, लाइव तस्वीर दिखा रहे हैं थानू इत्थे। अज जो जागरण करवाया जा रहा उस दियां लाइव तस्वीर ने। एक गल इत्थे दस दईए नो फार्मर नो फूड के बोर्ड लगे ने तकरीबन सारे ही पंडाल दे विच, काले कानून रद्द करो ते डटे रहांगे डटे रहे हैं, इहो जे स्लोगन दे नाल पंडाल भरिया पिया है। क्योंकि दस दईए कि इस सैक्टर 39 चंडीगढ़ के जो वसनीक ने किसानी धरने समर्पित ने, किसानी संघर्ष नूं समर्पित ने। गल करिए इत्थों दे वसनीक जगतार सिंह चौंता जिन्हां दी रहनुमाई दे विच सैक्टर 39 ते सैक्टर 122 दे सांझे चौंक दे विच एक धरना निरंतर उस दिन तो जारी है जिस दिन तो साडा एक किसानी संघर्ष शुरू होया। असी अज गल धार्मिक भावनावां दी कर रहे हैं, खालसा टीवी चैनल दीआं गल्लां जो पहलां दसियां ने कि असी सब धर्मां दा सत्कार करदे हां, हिंदू मुस्लिम सिख ईसाई किसी भी धर्म नाल संबंधित होवे। साडे नाल मैडम गुरबख्श रावत जी ने जो साबका डिप्टी मेयर रहे ने ते इस टाइम MC ने सैक्टर 39 सी तो खालसा टीवी ते थोड़ा स्वागत करते हैं। वाहिगुरु जी का खालसा वाहिगुरु जी की फतेह। जिवें देखो मैडम जी ने इस जागरण दे विच शुरुआत असी जय माता तो असी स्टार्ट की है ते वाहिगुरु जी का खालसा वाहिगुरु जी की फतेह दे नाल मैडम जी ने शुरुआत की है। मैडम जी किन्नवा जागरण करवा रहे ते किस तरह लग रहा है, खासकर अज दे टाइम दे विच करोना दे टाइम दे विच बेशक बहुत पाबंदियां ने पर काफ़ी पब्लिक इकट्ठी हुई है, की महसूस कर रहे हैं? देखो जी 39 सी दे यूथ क्लब की तरफों ते इहनां दी एसोसीएशन की तरफों ये उपराला किया गया है। महामारी का विशाल जिहड़ा हैगा चौंकी अज इत्थे कराई गई है और पहली ऐसी चौंकी है जिदे विच असी चाहने आ वी साडे किसान जिहड़े हैं जिस तपस्या ते ओह बैठे हैं कि महामाई माँ अंबे जिहड़ी है उन्हां दी तपस्या सफल करे, असी उन्हां दी सपोर्ट विच आ। जिन्हें भी असी 39 सी दे इंपलॉइज हैं जिन्हें भी इत्थे यूथ हैं उन्हां सारिया ने अज महामाई दे चरणा विच बेनती की है यह चौंकी इस जागरण दे राही भी साडे किसानां नूं जो है वह सफलता मिले, वह जिहड़ियां इन्नियां सारिया जानां जिहड़ियां उत्थे कुरबान कर दियां उन्होंने साडे विरसे नूं साडी खेती नूं बचाण दे लई, उस दे सदके असी सारे वारे वारे जाने हां ते महामाई
ਉਹਨਾਂ ਦੀ ਤਪੱਸਿਆ ਨੂੰ ਸਫਲ ਕਰੇ। ਸਲੋਗਨ ਲੱਗੇ ਨੇ ਤੁਹਾਡੇ ਪੰਡਾਲ ਦੇ ਵਿੱਚ ਤਕਰੀਬਨ ਨੋ ਫਾਰਮਰ ਨੋ ਫੂਡ ਦੇ ਵੀ ਲੱਗੇ ਨੇ, ਡਟੇ ਰਹਾਂਗੇ ਡਟੇ ਰਹੇ ਹਾਂ, ਕਾਲੇ ਕਾਨੂੰਨ ਰੱਦ ਕਰੋ। ਅਤੇ ਗੱਲ ਕਰੀਏ ਤੁਹਾਡੇ ਇੱਥੇ 39 ਵੈਸਟ ਚੌਂਕ ਦੇ ਵਿੱਚ ਜੋ ਧਰਨਾ ਲੱਗਿਆ, ਸਾਡੇ ਨਾਲ ਜਗਤਾਰ ਚੌਂਤਾ ਜੀ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਸਫਲ ਵੀ ਹੋਇਆ ਧਰਨਾ। ਕਾਫੀ ਪ੍ਰੋਗਰਾਮ ਖਾਲਸਾ ਟੀਵੀ ਚੈਨਲ ਨੇ ਪਹਿਲੀ ਇੰਟਰਵਿਊ ਪਹਿਲੀ ਨਿਊਜ਼ ਕੀਤੀ ਸੀ ਉਸ ਚੌਂਕ ਦੇ ਵਿੱਚ, ਅਤੇ ਅੱਜ ਉਸੇ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਹਾਂ। ਕੀ ਲੱਗਦਾ ਕਿ ਜੋ ਇਹ ਸਲੋਗਨ ਨੇ ਪੜ੍ਹ ਕੇ ਲੋਕ ਜਾਗਣਗੇ ਸਾਡੇ, ਕਿਉਂਕਿ ਚੌਂਕਾਂ ਦੇ ਵਿੱਚ ਹੁਣ ਉਸ ਤਰ੍ਹਾਂ ਦੇ ਰਸ਼ ਨਹੀਂ ਰਹੇ ਜੀ? ਮੈਂ ਇੰਪਲੋਈਜ਼ ਦੇ ਇਸ ਜਜ਼ਬੇ ਦੀ ਇੱਕ ਹੌਸਲੇ ਦੀ ਦਾਤ ਦਿੰਦੀ ਹਾਂ ਵੀ ਅੱਜ ਉਹ ਮਹਾਮਾਰੀ ਦਾ ਜਾਗਰਣ ਕਰ ਰਹੇ ਹੈ ਔਰ ਆਪਣੇ ਕਿਸਾਨਾਂ ਦੇ ਨਾਲ ਖੁੱਲ੍ਹ ਕੇ ਸਮਰਥਨ ਕਰ ਰਹੇ ਹੈ। ਇਹ ਹੁੰਗਾਰਾ ਜਿਹੜਾ ਸਾਰੇ ਇੰਪਲੋਈਜ਼ ਨੇ ਭਰਿਆ ਹੈ, ਸਾਰੀ ਐਸੋਸੀਏਸ਼ਨ ਨੇ ਭਰਿਆ ਹੈ, ਸਾਰੇ ਯੂਥ ਨੇ ਭਰਿਆ ਹੈ, ਇਸ ਹੁੰਗਾਰੇ ਦੀ ਗੂੰਜ ਕੋਨੇ ਕੋਨੇ ਤੱਕ ਪਹੁੰਚੇਗੀ। ਪਹਿਲੇ ਕਰੋਨਾ ਮਹਾਮਾਰੀ ਨਾਲ ਜ਼ਰੂਰ ਲੋਕ ਜਿਹੜੇ ਹੈਗੇ ਇਤਰਾਜ਼ ਹੋਏ, ਉਹਨਾਂ ਦੀ ਫੈਮਿਲੀਆਂ ਤਬਾਹ ਹੋਈਆਂ, ਲੇਕਿਨ ਸਾਡੇ ਕਿਸਾਨ ਜਿਹੜੇ ਹੈ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਸਮਰਥਨ ਹੈ ਉਹ ਫਿੱਕਾ ਨਹੀਂ ਪਿਆ। ਹਰ ਚੌਂਕ ਹਰ ਗਲੀ ਹਰ ਜਗ੍ਹਾ ਸਰਕਾਰ ਨੇ ਧਾਰਾ 144 ਲਾ ਲਈ, ਬਹੁਤ ਜ਼ੁਲਮ ਕੀਤੇ, ਬਹੁਤ ਤਕਲੀਫਾਂ ਦਿੱਤੀਆਂ ਕਿਸਾਨਾਂ ਨੂੰ। ਸਾਡੇ ਇੰਪਲੋਈਜ਼ ਵੀ ਜਿਹੜੇ ਖੜ੍ਹੇ ਉਹਨਾਂ ਨੂੰ ਵੀ ਧਮਕਾਇਆ, ਲੋਕ ਵੀ ਖੜ੍ਹੇ ਉਹਨਾਂ ਨੂੰ ਵੀ ਜੋ ਹੈ ਦੂਰ ਕਰਨ ਦੀ ਕੋਸ਼ਿਸ਼ ਕੀਤੀ ਵੀ ਲੋਕ ਇੱਥੇ ਨਾ ਆਉਣ, ਪੁਲਿਸ ਖੜ੍ਹੀ ਰਹੇ ਉਹਨਾਂ ਦੇ ਸਿਰ 'ਤੇ, ਤਕਲੀਫਾਂ ਦਿੱਤੀਆਂ, ਲੇਕਿਨ ਇਹ ਹੌਸਲੇ ਦੀ ਦਾਤ ਦੇਣੀ ਆ। ਇਹ ਹੌਸਲਾ ਫਿਰ ਤੋਂ ਬੁਲੰਦ ਹੈ, ਬੁਲੰਦ ਰਹੇਗਾ। ਅਸੀਂ ਡਟੇ ਹਾਂ, ਡਟੇ ਸੀ ਔਰ ਡਟੇ ਰਵਾਂਗੇ। ਗੱਲ ਕਰਦੇ ਹਾਂ ਇੱਕ ਹੋਰ, ਕਿਉਂਕਿ ਪਾਰਟੀਬਾਜ਼ੀ ਸਭ ਤੋਂ ਉੱਤੇ ਮੰਨੀ ਜਾਂਦੀ ਅੱਜ ਕੱਲ੍ਹ, ਪਰ ਸਾਡਾ ਜੋ ਕਿਸਾਨੀ ਸੰਘਰਸ਼ ਹੈ ਉਹਦੇ ਵਿੱਚ ਅਸੀਂ ਪਾਰਟੀਬਾਜ਼ੀ ਨੂੰ ਮੁੱਖ ਨਹੀਂ ਰੱਖਿਆ। ਤੁਸੀਂ ਵੀ ਸ਼ਾਇਦ ਕਾਂਗਰਸ ਨੂੰ ਬਿਲੋਂਗ ਕਰਦੇ ਹੋ, ਪਰ ਇੱਥੇ ਕਿਰਨ ਖੇਰ ਜੀ ਨੇ ਜੋ MP ਨੇ ਇੱਥੋਂ, ਕੀ ਲੱਗਦਾ ਕਿ ਗਾਹਾਂ ਨੂੰ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਪੋਲੀਟਿਕਸ ਦੇ ਵਿੱਚ? ਦੇਖੋ ਜੀ, ਜਦ ਆਪਣੇ ਵਿਰਸੇ ਦੀ ਗੱਲ ਆਉਂਦੀ ਹੈ ਨਾ, ਤਾਂ ਕੋਈ ਪਾਰਟੀ ਨਹੀਂ ਆਉਂਦੀ। ਜਿਹੜਾ ਆਪਣੇ ਵਿਰਸੇ ਦੇ ਲਈ ਖੜਾ ਹੈ ਉਹ ਕਿਸੇ ਵੀ ਪਾਰਟੀ ਦੇ ਲਈ ਤੋਂ ਸੰਬੰਧ ਰੱਖਦਾ ਹੋਵੇ, ਅਸੀਂ ਉਹਦਾ ਸਿਰ ਮੱਥੇ ਲੈਂਦੇ ਹਾਂ। ਲੇਕਿਨ ਤੁਸੀਂ ਦੇਖ ਰਹੇ ਹੋ ਸਾਡੇ ਇੱਧਰ ਜਿਹੜੀ ਸ਼ਾਸਿਤ ਲੋਕ ਹੈ, ਹੁਕਮਰਾਨ ਹੈ ਚੰਡੀਗੜ੍ਹ ਵਿੱਚ, ਇਹ ਬਿਲਕੁਲ ਹੀ ਸੁਧ ਹੀ ਨਹੀਂ ਲੈ ਰਹੇ, ਸਪੋਰਟ ਹੀ ਨਹੀਂ ਕਰਦੇ। ਮੈਂ ਭਾਵੇਂ ਕਾਂਗਰਸ 'ਚੋਂ ਹਾਂ, ਭਾਵੇਂ ਮੈਂ ਨਿੱਜੀ ਤੌਰ 'ਤੇ ਵੀ ਜੋ ਹੈ ਕਿਸਾਨਾਂ ਨੂੰ ਸਮਰਥਨ ਕਰਦੀ ਹਾਂ, ਕਿਸਾਨ ਦੀ ਪੜਪੋਤੀ ਹੈਗੀ ਹਾਂ ਅਤੇ ਮੈਂ ਕਿਸਾਨਾਂ ਨੂੰ ਸਮਰਥਨ ਕਰਦੀ ਹਾਂ, ਫੌਜੀ ਪਰਿਵਾਰ 'ਚੋਂ ਹੈਗੀ ਹਾਂ, ਅਤੇ ਇਹ ਸੇਵਾ ਜਿਹੜੀ ਮੈਨੂੰ ਮਿਲੀ ਹੈ ਔਰ ਮੇਰੇ ਭਰਾ ਜਿਹੜੇ ਵੀਰ ਸਾਰਾ ਦਿਨ ਚੌਂਕਾਂ 'ਤੇ ਖੜ੍ਹੇ ਹੋ ਕੇ ਜੈਕਾਰੇ ਲਾ ਰਹੇ ਨੇ ਹੈ, ਉਹ ਸਾਰਾ ਦਾ ਸਮਰਥਨ ਕਰਦੇ ਹੋਏ ਮੈਂ ਇਹਨਾਂ ਦੇ ਨਾਲ ਮੈਦਾਨ ਵਿੱਚ ਡਟੀ ਰਵਾਂਗੀ। ਮੈਸੇਜ ਕੀ ਲਾਉਣਾ ਚਾਹੁੰਦੇ ਹੋ ਸਾਡੇ ਸਰੋਤਿਆਂ ਨੂੰ? ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਾਡਾ ਵਿਰਸਾ ਔਰ ਸਾਡਾ ਭਾਈਚਾਰਾ ਇਹ ਅਨਮੋਲ ਨੇ, ਅਸੀਂ ਕਿਸੇ ਵੀ ਪਾਰਟੀਬਾਜ਼ੀ ਜਾਂ ਕਿਸੇ ਵੀ ਖਿੱਚਤਾਨ 'ਚ ਆ ਕੇ ਇਹ ਵਿਰਸੇ ਨੂੰ ਨਹੀਂ ਗਵਾ ਸਕਦੇ। ਸਾਡੇ ਜਿਹੜੇ ਕਿਸਾਨ ਉੱਥੇ ਬੈਠੇ ਨੇ ਉਹ ਕਿਸੇ ਪਾਰਟੀ ਜਾਂ ਕਿਸੇ ਵਿਸ਼ੇਸ਼ ਚੀਜ਼ ਦੇ ਲਈ ਨਹੀਂ ਬੈਠੇ ਨੇ, ਉਹ ਵਿਸ਼ੇਸ਼ ਤੌਰ 'ਤੇ ਸਾਡੇ ਵਿਰਸੇ ਔਰ ਸਾਡੀ ਖੇਤੀ ਨੂੰ ਬਚਾਉਣ ਲਈ ਬੈਠੇ ਹੈ। ਇਸ ਲਈ ਸਾਨੂੰ ਉਹਨਾਂ ਸਾਰਿਆਂ ਦਾ ਸਮਰਥਨ ਕਰਨਾ ਚਾਹੀਦਾ ਹੈ ਔਰ ਜਿਹੜੇ ਮੇਰੇ ਭਰਾ ਜਿਹੜੇ ਮੇਰੇ ਇੰਪਲੋਈਜ਼ ਅੱਜ ਅਟੁੱਟ ਤੌਰ 'ਤੇ ਮਹਾਮਾਰੀ ਨੂੰ ਬੇਨਤੀ ਕਰਨ ਲੱਗੇ ਹਾਂ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰ ਰਹੇ ਹਾਂ ਵੀ ਸਾਡੇ ਮਹਾਮਾਰੀ ਸਾਡੀ ਬੇਨਤੀ ਸਵੀਕਾਰ ਕਰੋ, ਸਾਡੇ ਕਿਸਾਨਾਂ ਦਾ ਜੋ ਹੈਗੀ ਤਪੱਸਿਆ ਨੂੰ ਸਵੀਕਾਰ ਕਰੋ ਔਰ ਅਸੀਂ ਆਪਣਾ ਇੱਕ ਯੋਗਦਾਨ ਪਾ ਰਹੇ ਹਾਂ ਉਹਨਾਂ ਦੇ ਪੱਸਿਆ ਵਿੱਚ। ਇਸ ਲਈ ਤੁਹਾਨੂੰ ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਓ ਅਸੀਂ ਆਪਣੀ ਕਿਸਾਨੀ ਭਰਾਵਾਂ ਦਾ ਸਾਥ ਦਈਏ, ਆਪਣੇ ਵਿਰਸੇ ਨੂੰ ਆਪਣੀ ਖੇਤੀ ਨੂੰ ਬਚਾਈਏ। ਉਹਦੇ ਨਾਲ ਨਾਲ ਸਾਡੇ ਇੰਪਲੋਈਜ਼ ਜਿਹੜੇ ਹੈਗੇ ਹੈ ਉਹਨਾਂ ਨਾਲ ਜੇ ਕਿਤੇ ਧੱਕਾ ਹੋ ਰਿਹਾ ਸੀ ਉਹਦੇ ਲਈ ਵੀ ਆਵਾਜ਼ ਚੱਕੀਏ ਔਰ ਇਕੱਠੇ ਰਲ ਮਿਲ ਕੇ ਆਪਣੇ ਭਾਈਚਾਰੇ ਨੂੰ ਸਜਾਉਂਦੇ ਹੋਏ ਅੱਜ 39 ਸਾਰੇ 39 ਸੀਸ ਸੈਕਟਰ ਵਾਸੀਆਂ ਧੰਨਵਾਦ ਕਰਦੀ ਹਾਂ ਜੋ ਅੱਜ ਇੱਥੇ ਪਹੁੰਚੇ ਨੇ, ਵਧੇਰੇ ਤੌਰ 'ਤੇ ਆਏ ਨੇ ਔਰ ਮਹਾਮਾਰੀ ਦਾ ਆਸ਼ੀਰਵਾਦ ਦਿੱਤਾ। ਬੇਸ਼ੱਕ ਇਹ ਮਾਤਾ ਦੀ ਚੌਂਕੀ ਹੈ, ਪਰ ਅਸੀਂ ਜੇ ਅਸੀਂ ਆਪਣੇ ਚੈਨਲ ਵਰ ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਗੱਲ ਕਰੀਏ ਤਾਂ ਇਹ ਇੱਕ ਕਿਸਾਨੀ ਸੰਘਰਸ਼ ਬਣ ਕੇ ਇਸ ਟਾਈਮ ਸਾਡੇ ਸਾਹਮਣੇ ਆ ਰਿਹਾ, ਕਿਉਂਕਿ ਜਿਹੜੀਆਂ ਗੱਲਾਂ ਹੋਈਆਂ ਨੇ ਜ਼ਿਆਦਾਤਰ, ਚਲੋ ਵੈਸੇ ਤਾਂ ਧਾਰਮਿਕ ਭਾਵਨਾਵਾਂ ਦੀ ਗੱਲ ਹੈ ਕਿ ਅੱਜ ਮਾਤਾ ਦੀ ਚੌਂਕੀ ਹੋਈ ਹੈ, ਲੋਕ ਇੱਥੇ ਇਕੱਤਰ ਹੋਏ ਨੇ, ਪਿੱਛੇ ਲੰਗਰ ਚੱਲ ਰਿਹਾ, ਮਾਤਾ ਦਾ ਜੋ ਇਹਨਾਂ ਨੇ ਭੰਡਾਰਾ ਕੀਤਾ, ਭੰਡਾਰਾ ਅਟੁੱਟ ਵਰਤ ਰਿਹਾ, ਪਬਲਿਕ ਬੈਠੀ ਹੈ, ਛੱਕ ਰਹੀ ਹੈ, ਕਤਾਰਾਂ ਦੇ ਵਿੱਚ ਬਹੁਤ ਸ਼ਰਧਾ ਦੇ ਨਾਲ ਲੰਗਰ ਛਕਾਇਆ ਜਾ ਰਿਹਾ। ਗੱਲ ਜਿਹੜੀ ਅਸੀਂ ਕਰੀ ਸੀ ਕਿ ਕਿਸਾਨੀ ਸੰਘਰਸ਼ ਬਣ ਚੁੱਕਾ ਹੈ, ਚੌਂਤਾ ਜੀ ਨੇ ਸਾਡੇ ਨਾਲ ਜੋ ਕਿਸਾਨੀ ਸੰਘਰਸ਼ ਦੇ ਵਿੱਚ ਸ਼ੁਰੂ ਤੋਂ ਹੀ ਡਟੇ ਹੋਏ ਨੇ ਅਤੇ ਇਸ ਟਾਈਮ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਚੌਂਤਾ ਜੀ, ਕਿਵੇਂ ਦੇਖਦੇ ਹੋ ਅੱਜ ਜਾਗਰਣ ਹੁੰਦੇ ਹੋਏ, ਮਾਤਾ ਦੀ ਚੌਂਕੀ ਹੁੰਦੇ ਹੋਏ, ਗੱਲਾਂ ਰਾਵਤ ਜੀ ਨੇ ਵੀ ਕਿਸਾਨੀ ਸੰਘਰਸ਼ ਦੀਆਂ ਕੀਤੀਆਂ ਨੇ, ਕੀ ਕਹਿੰਦੇ ਹੋ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਕਹਾਂਗਾ ਜੀ ਮੈਂ, ਕਿਉਂਕਿ ਇਸ ਵੱਡੇ ਪ੍ਰੋਗਰਾਮ ਨੂੰ ਤੁਸੀਂ ਹਰ ਸਮੇਂ ਸਾਨੂੰ ਸਪੋਰਟ ਕੀਤੀ ਹੈ। ਦੂਸਰੀ ਗੱਲ, ਮੈਂ ਉਹਨਾਂ ਨੌਜਵਾਨਾਂ ਨੂੰ ਸਲਿਊਟ ਕਰਦਾ ਹਾਂ, ਮੋਹਿਤ ਜੀ ਐਂਡ ਉਹਨਾਂ ਦੀ ਸਮੁੱਚੀ ਟੀਮ ਨੂੰ ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਔਰਗਨਾਈਜੇਸ਼ਨ ਕੀਤਾ ਆ। ਤੀਸਰੀ ਗੱਲ, ਜਸ ਬਾਜਵੇ ਨੇ ਸ਼ੁਰੂ ਕੀਤੀ ਸੀ ਆਪਣੇ ਵਿਆਹ 'ਤੇ ਕਿਸਾਨੀ ਝੰਡਾ ਲਾ ਕੇ,
तो अज देखो असी अपने जन्मदिन के केक भी अपने प्रदर्शनों से कट रहे हैं कि जे अज जागरण सी 39 दे विच तां वी तुहाडे सामने आ सब दे भगवान महादेव के हत्थां दे विच भी एक तिरंगा तो दूसरा किसानी झंडा आ और इस तरह नो फार्मर नो फूड तो सारे लिख लिख लाया। कई ने सानू इतराज भी किया भी तुसी सानू बुलाया क्यों नहीं, वो तो भाव समझते होंगे। मैं उन्होंने विश्वास से फोटो भेजिया भी देखो तुम आने के हकदार है इतने नहीं है। तो मेरी बेनती है साढ़े देश के प्रधानमंत्री को बेनती है, मैं बेनती कर दिना सतनाम सिंह जी के राही भी थोड़ा जिहा अपने अपने आप में आओ इन प्रति सोचो। 700 मौत हो जो बेला यू जिमें किमें भी है 32 किसान जथेबंदियों बैठ के गलबात करो। अज की मैं 39 सी सैक्टर वासियों बहुत बहुत मुबारक देना है, बहुत वड्डा काम किया नौजवानों ने किया, नौजवानों के जज्बे मेरा सल्यूट आ और मैं जिन्ना हो सके अपने वालों हैल्प की और भविख के भी असं अपने बच्चों तो पर नहीं हटा, क्योंकि बच्चे अगर नशे वाल लग जा इस तो बुरा काम कोई नहीं, बच्चे अगर यह जे काम लग जा इस तो वधिया गल कोई।